ਫੈਕਟਰੀ ਪਰ 51 50000 ਸਾਡੇ ਪਿੰਡ ਪਲਾਟ ਕੱਟ ਦਿੰਦੇ ਤੁਸੀਂ ਰੀਬਨ ਕਟਾਈ ਦੇ 51 ਮੰਗੀ ਜਾਂਦੇ ਹੋ ਤਾਂ ਫਿਰ ਪਲਾਟ ਹੀ ਕਟਾ ਲਓ ਕਗਨ ਨੂੰ ਵਿਆਹ ਕੇ ਕੀ ਕਰਨਾ ਹੈ ਨਾ ਜੀ 50000 ਫਰਕ ਟਾ ਐਵੇਂ ਮੋਕ ਮਾਰੀ ਜਾਂਦਾ ਜਿੱਡੀਆਂ ਸੋਹਣੀਆਂ ਤੇਰੀਆਂ ਸਾਲੀਆਂ ਤੂੰ ਤੇ ਉਹ ਫੜਾ 51000 ਰੁਪਈਆ ਰੱਬ ਕਿਤੇ ਸਾਡਾ ਵਿਆਹ ਕਰਾਵੇ ਕਿਸੇ ਸੋਹਣੀ ਨਾਲ ਐ ਗਿਣ ਗਿਣ 51000 ਕੱਲੀ ਕੱਲੀ ਸਾਲੀ ਨੂੰ ਫੜਾ ਕੇ ਆਉਂ ਕੰਟਰੋਲ ਸੁਖੀ ਕੰਟਰੋਲ ਬੋਤਲ ਚ ਤਾਂ ਤੂੰ 100 ਰੁਪਏ ਤੋਂ ਵੱਧ ਨਹੀਂ ਪੈਂਦੇ ਉਹ ਵੀ ਕਹਿ ਦਿੰਦਾ 90 ਰੱਖ ਲਓ ਮੇਰੇ 51000 ਕਿੱਥੋਂ ਦੇ ਦੇਗਾ ਲੱਗਦਾ ਚੀਜ਼ਾ ਜੀ ਨੂੰ 51 ਸੱਚ ਗਗਨ ਮਹਿੰਗੀ ਲੱਗ ਰਹੀ ਹੈ ਉਹਨੇ ਰਿਬਨ ਕੱਟਣਾ ਨਿਊ ਪੱਥਰ ਨਹੀਂ ਰੱਖਣਾ ਜਿਹੜੀ 51000 ਰੁਪਏ ਦੀ ਰੱਟ ਲਈ ਹੋਈ ਹੈ ਸਗਨ ਲਓ ਤੇ ਬਰਾਤ ਇੱਧਰ ਆਉਣ ਦਿਓ ਅੱਧਾ ਕਿਤਾ ਭਾਈ ਸਾਹਿਬ ਇੰਨੀਆਂ ਸਾਲੀਆਂ ਚੀਜ਼ਾ ਜੀ ਦੀਆਂ 51 ਨਹੀਂ ਤਾਂ 31 ਤਾਂ ਬਣਦਾ ਹੀ ਹੈ ਚਲੋ 21 ਗੱਲ ਡਨ ਠੀਕ ਹੈ ਦੱਸੋ ਰਿਬਨ ਕਿੱਥੇ ਕੱਟਣਾ ਮੇਰਾ ਮਤਲਬ ਕਿੱਦਾਂ ਕੱਟਣਾ ਹੈ ਕੈਂਚੀ ਨਾਲ ਹੀ ਕੱਟੇਗਾ ਹੋਰ ਦੰਦਾਂ ਨਾਲ ਕੱਟੇਗਾ ਰੀਬਨ ਲੈ ਪਾਗਲ ਤੈਨੂੰ ਕੀ ਲੱਗਦਾ ਉਹਨੂੰ ਪਤਾ ਨਹੀਂ ਕਿਆ ਵਾਲਾ ਰੀਬਨ ਹੈ ਆਹ ਵਾਲੀ ਕੈਂਚੀ ਨਾਲ ਉਹਨੇ ਕੱਟ ਦੇਣਾ ਬਸ ਮਜ਼ਾਕਾਂ ਸ਼ੁਗਲੇ ਬਹੁਤ ਲਾਉਂਦਾ ਚੀਜ਼ਾ ਜੀ ਬੜੇ ਮਜ਼ਾਕੀ ਹੈ ਆ ਗਿਆ ਐਦਾਂ ਕਿੱਦਾਂ ਪਹਿਲਾਂ ਪੈਸੇ ਤਾਂ ਦਿਓ ਲਿਆ ਬੇਬੇ ਪੈਸੇ ਮੰਮੀ ਹਲਾ ਹਲਾ ਇਧਰ ਆ ਗਈ ਆ ਫੜਾ ਫੜਾ ਦੇ ਫੜਾ ਦੇ ਹਲੋ ਛੋਲੇ ਨਾ ਕਰ ਯਾਰ ਲਓ ਜੀ ਜੀ ਮੂੰਹ ਮਿੱਠਾ ਕਰ ਹਾਂ ਜੀ ਹਾਂ ਜੀ ਬਹੁਤ ਤਾਨ ਚਲੋ ਜੀ ਆਈਆਂ ਜੀ ਆਈਆਂ